वाहिगुरु जी की फतेह। अज तुहाडे नाल जिहड़ी मैं समझदा कि देश की बड़ी नामवार ते रिप्यूटेड प्रैस है उहदे नाल बैठ के सानूं गलबात करन दा मौका मिलिया। तुहाडे तों असीं इक फेवर लैण दा प्रोग्राम बनाया सी अज, भावें कि अज एक नवीं खबर आ गई जिहड़ी ज़्यादा चर्चा च आ, भगवंत मान जी का ट्वीट। पर श्रोमणी गुरद्वारा प्रबंधक कमेटी जिहड़ी कि इस करके होंद विच आई है कि गुरद्वारा साहब के प्रबंधों वास्ते और गुरु के सिद्धांत के प्रचार करने वास्ते तो मानवता के भले लिए गुरु के उत्ते संदेश नूं लैके जिहड़ी चलती है। पिछले दिनों दे विच असी सारे देख रहे हैं कि गुरद्वारा साहिबान जिहड़े कि पाकिस्तान दे विच साडे कोलों चले गए, असी हर रोज़ उन्होंने दर्शन दीदारां की अरदास करते हैं। करतारपुर लांघा खुलिया, थोड़ा टाइम भावें मिलिया, बहुत संगत का चा हों कि असी जाके दर्शन करिए। सो अपने ही देश के अंदर गुरद्वारे साहबान ने साढ़े को गुरद्वारा डांगमार साहब और गुरद्वारा मचूका तो साडा जड़ा गुरद्वारा ज्ञान गोदड़ी, ये सिखा इतिहास के नाल जुड़िया हुई वड्डिया मतलब वड्डे स्थान ने जिथे खास तौर पर गुरु नानक साहब के जोड़े चरण पे तो उस दे नाल जुड़े हुए हैं, क्योंकि गुरु साहबान ने आप दिया चारों दासियों में दूर देश दिशांतर तक वो यात्रावान भी कीतियां। तो गुरु साहब के अन्याई जोड़े आ सब धर्मां च बैठे आ, उस गल ही अज मीटिंग जोड़ा प्रोग्राम रख्या गया सी अमृतसर साहब तो शिफ्ट करके इत्थे इस करके रख्या कि तुहाडी गल नूं सरकारां कुछ सुन लैंदियां ने, तुहाडा प्रभाव है इस करके असीं इत्थे तुहाडे रूबरू होए आ। उहदे च यह है कि जिहड़ा गुरद्वारा डांगमर साहब का मसला सी, क्योंकि श्रोमणी कमेटी का फर्ज आया कि सारे ही इन्हां गुरद्वारां दे कहिंदे हुंदे आ उहदे वास्ते लड़ाई लड़े। सो काफ़ी लंबे समय तो 2017 तो गुरद्वारा डांगमर साहब का जिहड़ा जिहड़ा जो उत्थे प्रबंध सीगे साहिब श्री गुरु ग्रंथ साहिब जी का प्रकाश सी, 2017 तो जिहड़ा केस चल रहा। तो ये बारे थोनू ये जानकारी दे दईए कि पिछले समय च क्योंकि वो एरिया जिहड़ा वा उत्थे कोई आम जा नहीं सकता, उत्थे एक पास बना के जाना पैंदा, फौज के अंडर रहिंदा एरिया। उत्थे गुरद्वारा डांगमर साहब तो साहिब श्री गुरु ग्रंथ साहिब जी के सरूप लिया के जिथे चुंगथांग जिहड़ा ये हैगी आ एरिया वा, भावें कि उत्थे गुरद्वारा साहब है, पर उत्थे तुसीं सारे साडे नालों वध जाणदे हो कि गली दे विच साहिब श्री गुरु ग्रंथ साहिब जी के सरूप रख दिते गए, वड्डी एक बेअदबी का जिहड़ा वो उत्थे सामना करना पिया सिखां नूं जो कुछ सामने आया। इस गल का रोस वड्डे पद्धर ते होया, फिर कोर्ट के विच केस चलिया। सो उत्थों दी जिहड़ी सिलीगुड़ू की सिंह सभा गुरद्वारा उन्हां नूं पार्टी बना के श्रोमणी गुरद्वारा प्रबंधक कमेटी केस लड़ रही है, अज तक भी लड़ रही है। हुणे पिछले दिनों के विच उस कोर्ट ने कहा कि कोर्ट तो बाहर तुसीं बैठ के उहदा फैसला करो, क्योंकि ये जो जिहड़ी जगह वा ये जिहड़े उत्थों दे लामा ने उन्हां दे नाल संबंधित वी पाई जाती है। तो ये भी गल मनी जाती है कि जिहड़े लामे ने गुरु साहिब नूं नानक लामा दे तौर पर सन्मान भी करते हैं। मेरे को एक तस्वीर आ जिहड़ी मैं देख रहा सी कि दरबार साहब च लामा बैठा, बहुत बार इत्थे भी तुहाडे कोल हुंदे आ देखदे हो तुसीं, ते ओह उत्थे बैठ के अपने धर्म का मतलब इबादत कर रहा, पर वो साडे मतलब गुरधामां दे विच भावें कि सब नूं आउण दी इजाजत है उत्थे ओहो नाल नहीं। तो असीं कदे भी किसी धर्म के खिलाफ नहीं है, सिख का फलसफा है गुरु साहब ने सानूं दिता, असीं धर्म के खिलाफ नहीं है, पर उत्थे कुछ राजनीतिक प्रभाव वरत के गुरद्वारा साहब ते कब्जे ले जा रहे हैं। जिवें गुरद्वारा मचूका उत्थों दी जिहड़ी स्टेट है उन्होंने क्योंकि इलैक्शन आ गई, उत्थों दा जिहड़ा मुख्यमंत्री है उन्हें जिथे जो जिहड़ी जगह उत्थे असलीयत सी गुरु साहब ने उत्थे ताप कीता मनदे आ, कई साल तो गुरु साहब का प्रकाश सी उत्थों जिहड़ा कि वह प्रकाश जिहड़ा वा होर जगह पर कर दिता गया, उत्थे कब्जा कर लिया गया। तो अज तुहानू जानकारी देण दा लई तुहाडे सहयोग दी हुई असीं आस करदे सी कि वह जिहड़ा कोर्ट तो बाहर फैसले वास्ते गल कीती गई, पर उहदा आयोजन कोई नहीं किया गया, कोई प्रबंध नहीं किया गया, किसी नूं बुलाया नहीं गया, कोई विचोलगी नहीं की गई। उस तो बाद कोर्ट ने फैसला राखवा रख लिया। तो जिहड़ी अज थोड़े नाल गल कर लेंगे कि जिहड़े सिक्किम दे मुख्यमंत्री है जिहड़ा कोर्ट का फैसला होया वह 5/9/23 नूं राखवा हुंदा, ते जिहड़े जिहड़े मुख्यमंत्री ने सिक्किम दे
ਉਹ 26/9 ਨੂੰ ਇੱਕ ਬਿਆਨ ਦਿੰਦੇ ਆ ਕਿ ਅਸੀਂ 1 ਇੰਚ ਵੀ ਜਗ੍ਹਾ ਜਿਹੜੀ ਹੈ ਉਹ ਅਸੀਂ ਕਿਸੇ ਨੂੰ ਨਹੀਂ ਦੇਵਾਂਗੇ, ਉਹ ਸਿੱਖਾਂ ਦਾ ਜ਼ਿਕਰ ਕਰਦੇ ਆ। ਤੋ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਆਪਣੇ ਹੀ ਦੇਸ਼ ਵਿੱਚ ਬੈਠੇ ਬੜੀ ਬੇਗਾਨਗੀ ਦਾ ਅਹਿਸਾਸ ਪਹਿਲਾਂ ਵੀ ਕਰ ਰਹੇ ਹਾਂ। ਤੋ ਇਸ ਗੱਲ ਨੂੰ ਲੈ ਕੇ ਅਸੀਂ ਤੁਹਾਡਾ ਇੱਕ ਸਪੋਰਟ ਲੈਣ ਲਈ ਅਸੀਂ ਕਹਿੰਦੇ ਹਾਂ ਕਿ ਕਈ ਗੱਲਾਂ ਜਿਹੜੀਆਂ ਸਾਂਝੀਆਂ ਹੁੰਦੀਆਂ ਧਾਰਮਿਕ ਸਥਾਨ ਸਾਂਝੇ ਨੇ, ਤੋ ਅਸੀਂ ਚਾਹਾਂਗੇ ਕਿ ਇਸ ਗੱਲ ਲਈ ਆਵਾਜ਼ ਉਠਾਈ ਜਾਵੇ। ਅਸੀਂ ਆਪਣੇ ਤੌਰ 'ਤੇ ਠਾ ਰਹੇ ਹਾਂ, ਅਸੀਂ ਤੁਹਾਡੇ ਦੁਆਰਾ ਇਸ ਗੱਲ ਨੂੰ ਕਰਨਾ ਚਾਹੁੰਦੇ ਹਾਂ ਕਿ ਜਦੋਂ ਕੋਰਟ ਨੇ ਉਸ ਦਾ ਜਿਹੜਾ ਫੈਸਲਾ ਰਾਖਵਾਂ ਰੱਖਿਆ ਅਤੇ ਇੱਕ ਮੁੱਖ ਮੰਤਰੀ ਕਿਸ ਹੈਸੀਅਤ ਨਾਲ ਕਿਸ ਜ਼ੁਰਤ ਨਾਲ ਇਹ ਜਿਹੜਾ ਗੱਲ ਕਰ ਰਿਹਾ, ਇਹ ਕੰਟੈਂਪਟ ਆਫ ਕੋਰਟ ਵਾਲੀ ਗੱਲ ਹੈ। ਸੋ ਇਹ ਦਰਦ ਲੈ ਕੇ ਅੱਜ ਅਸੀਂ ਤੁਹਾਡੇ ਵਿਚਕਾਰ ਆਏ ਹਾਂ। ਮੇਰੇ ਨਾਲ ਨੇ ਸਰਦਾਰ ਗੁਰਜੀਤ ਸਿੰਘ ਜੀ ਤਲਵੰਡੀ, ਜਿਹੜੇ ਕਿ ਇਸ ਸਾਰੇ ਕੇਸ ਦੇ ਵਿੱਚ ਜਿਹੜੇ ਕਿ ਤਲਵੰਡੀ ਸਾਹਿਬ ਇਹਨਾਂ ਦੇ ਨਾਨਾ ਜੀ ਜਗਦੇਵ ਸਿੰਘ ਤਲਵੰਡੀ, ਤੁਸੀਂ ਸਾਰੇ ਚੰਡੀਗੜ੍ਹ ਵਾਲੇ ਤਾਂ ਚੰਗੀ ਤਰ੍ਹਾਂ ਜਾਣਦੇ ਹੋ। ਤੋ ਇਹ ਇਸ ਕੇਸ ਦੇ ਵਿੱਚ ਜਿੰਨੇ ਵੀ ਐਵੀਡੈਂਸ ਕੁਲੈਕਟ ਕੀਤੇ ਸੀਗੇ ਉਹਦੇ ਵਿੱਚ ਇਹਨਾਂ ਨੇ ਇਹ ਸਾਰਾ ਜਿਹੜਾ ਕੰਮ ਕੀਤਾ, ਭਾਵੇਂ ਕਿ ਸਾਡੇ ਸਿਆਲਕਾ ਸਾਹਿਬ ਔਰ ਮਹਿਤਾ ਸਾਹਿਬ ਔਰ ਜੀ ਐੱਸ ਗਰੇਵਾਲ ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਨੇ ਇਸ ਕੇਸ ਦੇ ਵਿੱਚ ਲੰਬੇ ਸਮੇਂ ਤੋਂ ਤਰੀਕਾਂ 'ਤੇ ਜਾ ਰਹੇ ਨੇ, ਸਾਡੇ ਵਕੀਲ ਵੀ ਉਸ 'ਚ ਜਾ ਰਹੇ ਨੇ। ਸੋ ਇਹ ਨੌਜਵਾਨ ਜਿਹੜੇ ਆ ਇਹਨਾਂ ਨੇ ਬਹੁਤ ਵੱਡਾ ਮਤਲਬ ਇੱਕ ਪੂਰਾ ਜੋ ਕੋਰਟ ਦੇ ਵਿੱਚ ਪੇਸ਼ ਹੋਏ ਨਾ ਪਲੰਦਾ ਉਹ ਸਾਰਾ ਇਹਨਾਂ ਨੇ ਕੀਤਾ। ਇਹ ਜੇ ਕੋਈ ਕਾਨੂੰਨੀ ਕੇਸ ਦੇ ਬਾਰੇ ਕੋਈ ਜਾਣਕਾਰੀ ਤੁਸੀਂ ਲੈਣੀ ਚਾਹੁੰਦੇ ਹੋ ਤਾਂ ਇਹ ਤੁਹਾਨੂੰ ਉਹਦੇ ਵਿੱਚ ਸਹਾਇਤਾ ਕਰ ਸਕਦੇ ਹੋ ਜੀ। ਸਰਕਾਰ ਹੀ ਹੈ ਜੀ, ਬਿਲਕੁਲ ਬਿਲਕੁਲ, ਉਹ ਉੱਥੇ ਫੌਜ ਦਾ ਏਰੀਆ ਵਾ, ਫੌਜ ਦਾ ਅੰਡਰ ਆ ਉਹ, ਅਤੇ ਸਰਕਾਰ ਦੇ ਅੰਡਰ ਹੀ ਆ, ਮਤਲਬ ਜਦੋਂ ਫੌਜ ਦੇ ਅੰਡਰ ਅਤੇ ਸਰਕਾਰ ਦੇ ਅੰਡਰ ਨਹੀਂ। ਇਹ ਤਾਂ ਜੰਗ ਡਾਂਗਵਰ ਸਾਹਿਬ ਦਾ ਗੱਲ ਕਰ ਰਿਹਾ, ਬਾਕੀ ਤੁਹਾਨੂੰ ਇਹ ਜਾਣਕਾਰੀ ਦੱਸੋ। ਮੈਂ ਨਾ ਜੀ ਥੋੜ੍ਹੇ 2 ਮਿੰਟ ਲੈਣੇ ਸਾਰਿਆਂ ਦੇ। ਤੁਹਾਨੂੰ ਯਾਦ ਆਉਣਾ ਜੀ ਸਾਰਿਆਂ ਨੂੰ ਕਿ ਤਕਰੀਬਨ ਮਈ ਦੇ ਮਹੀਨੇ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ 'ਚ ਆਪਾਂ ਇੱਕ ਬੜੀ ਡਿਟੇਲ ਪ੍ਰੈਸ ਕਾਨਫਰੰਸ ਕੀਤੀ ਸੀ। ਉੱਥੇ ਖਾਸ ਕਰਕੇ ਜਿਹੜਾ ਕੇਂਦਰ ਦੀ ਸਰਕਾਰ ਦਾ ਧਿਆਨ ਆਪਾਂ ਇੱਧਰ ਨੂੰ ਟਟੋਰਿਆ ਸੀ, ਨਾਲ ਹੀ ਪੂਰੇ ਦੇਸ਼ ਦੇ ਆਵਾਮ ਦਾ, ਕਿ ਜਿਹੜੀ ਆਹ ਇੱਕ ਛੋਟੀ ਜਿਹੀ ਚੁੱਕ ਸਿਰਫ ਇੱਕ ਵੋਟ ਬੈਂਕ ਪੋਲੀਟਿਕਸ ਅਤੇ ਇੱਕ ਸੂਬੇ ਦੀ ਛੋਟੀ ਜਿਹੜੀ ਇੱਕ ਆਪਦੀ CM ਦੀ ਇਲੈਕਸ਼ਨ ਜਿੱਤਣ ਲਈ ਇੱਕ ਬਹੁਤ ਵੱਡੇ ਜਿਹੜੇ ਇੰਟਰਨੈਸ਼ਨਲ ਰੈਮੀਫਿਕੇਸ਼ਨਸ ਅਤੇ ਇਹਦਾ ਜਿਹੜਾ ਰਿਐਕਸ਼ਨ ਹੋ ਸਕਦਾ ਉਹਨੂੰ ਤੁਸੀਂ ਮੱਦੇਨਜ਼ਰ ਰੱਖ ਕੇ ਇਸ 'ਤੇ ਬੜਾ ਗੰਭੀਰਤਾ ਨਾਲ ਸਾਰੇ ਜਿਹੜੇ ਹੈ ਉਹ ਰਲ ਮਿਲ ਕੇ ਇੱਕ ਟੇਬਲ ਟੋਕ ਕਰਕੇ ਇੱਕ ਇਹਦਾ ਸੋਲਿਊਸ਼ਨ ਕੱਢੋ। ਸਿੱਖ ਪੰਥ ਇਹ ਕਿਸ ਨੂੰ ਦੱਸਣ ਦੀ ਲੋੜ ਨਹੀਂ, ਕਿਸ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ, ਇੱਕ ਅਮਨ ਸ਼ਾਂਤੀ ਅਤੇ ਇੱਕ ਬੜੀ ਪ੍ਰੋਗਰੈਸਿਵ ਕਮਿਊਨਿਟੀ ਜਿਹੜੀ ਅਮਨ ਸ਼ਾਂਤੀ ਨੂੰ ਪਸੰਦ ਕਰਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਸੰਦੇਸ਼ ਹੈ ਜਿਨ੍ਹਾਂ ਦੇ ਉੱਥੇ ਪ੍ਰਕਾਸ਼ ਹਨ, ਸਾਂਝੀ ਵਾਲਤਾ ਦਾ, ਮਾਨਸ ਕੀ ਜਾਤ ਸਭੇ ਇੱਕ ਹੈ ਪਛਾਣ ਬੋਧ ਦੇ ਹਿਸਾਬ ਦੇ ਨਾਲ, ਜਿਹੜਾ ਉੱਥੇ ਇੱਕ ਸਰਬ ਧਰਮ ਸਥਲ ਬਣੇ ਹੋਏ ਸੀ, ਜਿਹੜੇ ਮਹਾਰਾਜ ਦੀ ਉੱਥੇ ਬੇਦਬੀ ਹੁੰਦੀ ਹੈ ਬਿਨਾਂ ਕੋਈ ਮਰਿਆਦਾ ਅਨੁਸਾਰ, ਬਿਨਾਂ 5 ਪਿਆਰਿਆਂ ਦੀ ਜਿਹੜੀ ਅਗਵਾਈ ਅਨੁਸਾਰ, ਬਿਨਾਂ ਕੋਈ SGPC ਨੂੰ ਜਾਂ ਲੋਕਲ ਬੋਡੀਜ਼ ਨੂੰ ਕੋਈ ਨੋਟਿਸ ਜਾਂ ਕਿਸੇ ਤਰੀਕੇ ਦਾ ਕੋਈ ਜਿਹੜਾ ਹੁੰਦਾ ਹੈ ਵਾਰਨਿੰਗ ਦੇਣ ਦੇ ਜਾਂ ਕੋਈ ਨਾਲ ਰਲਾਉਣ ਦੀ ਥਾਂ 'ਤੇ ਇੱਕ ਬੜੀ ਜਿਹਨੂੰ ਕਹਿੰਦੇ ਆ ਕਿ ਇੱਕ ਬੇਇੱਜ਼ਤ ਕਰਨ ਵਾਲੇ ਤਰੀਕੇ ਦੇ ਸਿੱਖਾਂ ਦੇ ਮਨ ਨੂੰ ਜਿਨ੍ਹਾਂ ਨੇ ਝੰਝੋੜ ਕੇ ਰੱਖਤਾ ਉਹ ਇੰਸੀਡੈਂਟ ਨੇ, ਇੱਕ ਮਹਾਰਾਜ ਦੇ ਸਰੂਪ ਨਾਲ ਜਿੰਨੇ ਮਹਾਰਾਜ ਦਾ ਜਿਹੜਾ ਹੁੰਦਾ ਜੀ ਰੁਮਾਲਾ ਸਾਹਿਬ ਅਤੇ ਸਾਰਾ ਉਹ ਮੈਂ ਤੁਹਾਡੇ ਅੱਗੇ ਦੱਸਦਾ ਵੀ ਹੈ, ਐਂ ਸੜਕ ਦੇ ਉੱਤੇ ਆਹ ਦੇਖੋ ਰੱਖ ਕੇ ਚਲੇ ਗਏ ਜੀ, ਆਹ ਮਹਾਰਾਜ ਦੇ ਸਰੂਪ ਨੇ ਗੁਰਦੁਆਰਾ ਚੁੰਗ ਥੰਗ ਸਾਹਿਬ, ਇਹ 2017 ਦੀ ਗੱਲ ਹੈ ਜੀ। ਇਹ ਜਿਹੜੀ ਹੁਣ ਗੁਰਦੁਆਰਾ ਡੌਂਗਮਾਰ ਸਾਹਿਬ ਹੈ ਇਹ ਸਾਰਾ ਆਰਮੀ ਦਾ ਕੰਟਰੋਲਡ ਏਰੀਆ ਜੀ, ਮੈਂ ਐਵੀਡੈਂਸ ਦੇ ਵਿੱਚ ਵੀ ਲਾਇਆ, ਮੈਂ ਉਹਦੇ ਪਿੱਛੇ ਨਹੀਂ ਜਾਣਾ ਚਾਹੁੰਦਾ, ਪਰ ਤੁਸੀਂ ਮੈਂ ਤੁਹਾਨੂੰ ਬਾਅਦ 'ਚ ਕਾਪੀਜ਼ ਦੂੰਗਾ। ਬਹੁਤ ਡਿਟੇਲ 'ਚ ਅਸੀਂ ਦਿਖਾਏ ਸੀ ਕਿ ਗੁਰਦੁਆਰਾ ਸਾਹਿਬ ਜਿਹੜੀ ਅੱਜ ਦੀ ਬਿਲਡਿੰਗ ਹੈ ਉਹਦੇ ਵਿੱਚ ਪੱਥਰ ਲੱਗਿਆ ਬਕਾਇਦਾ ਲੋਕਲ MLA ਦਾ ਇਨਾਗਰੇਸ਼ਨ ਦਾ, 15 ਦੇ ਵਿੱਚੋਂ ਜਿਹੜੇ 13 ਮੈਕਸੀਮਮ ਡੋਨੇਸ਼ਨ ਵਾਲੇ ਸੀ ਉਹ ਲੋਕਲ ਤਿੱਬਤ ਲਾਮਾ ਦੇ ਅੱਡ ਅੱਡ ਜਿਹੜੀਆਂ ਧਰਮਸ਼ਾਲਾ ਹੁੰਦੀ ਉਹਨਾਂ ਦੀ, ਉਹਨਾਂ ਦੇ ਹੈੱਡ ਸੀ ਜਿਨ੍ਹਾਂ ਨੇ ਖੁਦ ਪੈਸੇ ਦੇ ਕੇ ਉੱਥੇ ਇਮਾਰਤ ਬਣਾਈ। ਹੁਣ ਇੱਕ ਉੱਥੇ ਨੈਰੇਟਿਵ ਸੈੱਟ ਕੀਤਾ ਜਾ ਰਿਹਾ ਸਿਰਫ ਇੱਕ ਆਪਦੇ ਸੂਬੇ ਦੀ ਪੱਧਰ ਪੋਲੀਟਿਕਸ ਨੂੰ ਮੁੱਖ ਰੱਖਦਿਆਂ, ਇੱਕ ਬੜਾ ਹਾਸੋਹਣਾ ਬਿਆਨ ਜਿਹੜੇ ਆਪਣੇ CM ਨੇ ਪ੍ਰੇਮ ਨਗਰ ਜੀ ਉਹਨਾਂ ਨੇ ਦਿੱਤਾ ਹੈ, ਉੱਥੇ ਹੈ ਤਾਂ ਵੈਸੇ ਇਹ ਤਿੱਬਤਨ 'ਚ ਹੈ ਪਰ ਇੱਥੇ ਬਹੁਤ ਸਾਫ ਸ਼ਬਦਾਂ ਗੁਰੂ ਡੌਂਗਮਾਰ ਲੇਕ ਬਾਰੇ ਇਹ ਦੱਸ ਕੇ ਕਹਿ ਰਹੇ ਨੇ ਕਿ 1 ਇੰਚ ਵੀ ਥਾਂ ਨਹੀਂ ਛੱਡਾਂਗੇ ਤਾਂ ਸਾਡੀ ਥਾਂ ਜਿਹੜੀ। ਹੁਣ ਆਹ ਮੈਂ ਤੁਹਾਡੇ ਅੱਗੇ ਪੇਸ਼ ਵੀ ਕਰਦਾ ਜੀ ਆਹ ਬਿਆਨ,
ਆ ਸੀਐਮ ਸਾਹਿਬ ਦਾ ਬਿਆਨ ਆ ਜਿਹੜਾ ਇੰਗਲਿਸ਼ ਤੇ ਹਿੰਦੀ ਦੇ ਵਿੱਚ ਟ੍ਰਾਂਸਲੇਟਡ ਆ ਮੈਂ ਤੁਹਾਡੇ ਲੈ ਕੇ ਆਇਆ ਤੁਸੀਂ ਖਬਰਾਂ 'ਚ ਲੱਗਿਆ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਇਹ ਥਾਂ ਨਹੀਂ ਛੱਡਾਂਗੇ ਹੁਣ ਇਹ ਮੈਟਰ ਹੈਗਾ ਜੀ ਸਬ ਜੁਡਿਸ ਇੱਕ ਆ ਹੋ ਗਿਆ ਜੀ ਇੰਸੀਡੈਂਟ ਦੂਜਾ ਇਸ ਤੋਂ ਪਹਿਲਾਂ ਜਿਹੜਾ ਇੰਸੀਡੈਂਟ ਹੋਇਆ ਸੀ ਜਿਹੜਾ ਉਦਣ ਅਸੀਂ ਪ੍ਰੈਸ ਕਾਨਫਰੰਸ ਕਰਨ ਦੀ ਸਾਨੂੰ ਮਜਬੂਰੀ ਲੱਗੀ ਸੀ ਕਿਉਂਕਿ ਮੈਟਰ ਸਬ ਜੁਡਿਸ ਹੈ ਅਸੀਂ ਪੂਰਾ ਸਾਡਾ ਵਿਸ਼ਵਾਸ ਜਿਹੜਾ ਉੱਚ ਨਿਆਲਿਆ 'ਚ ਹੈ ਪਰ ਇੱਕ ਨੈਰੇਟਿਵ ਜਿਸ ਤਰੀਕੇ ਦਾ ਸੈੱਟ ਕੀਤਾ ਜਾ ਰਿਹਾ ਆ ਸੀਐਮ ਸਾਹਿਬ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਕੋਈ ਏਲੀਨੇਟਿਡ ਨਹੀਂ ਸੀ ਇਸ ਤੋਂ ਪਹਿਲਾਂ ਮਨੋਰਿਟੀ ਕਮਿਸ਼ਨ ਦੇ ਮੈਂਬਰ ਨੇ ਤੈਸਤਨ ਤਾਸ਼ੀ ਬੁਟੀਆ ਇਹ ਗਵਰਨਰ ਸਾਹਿਬ ਨੂੰ ਮਿਲ ਕੇ ਤੁਸੀਂ ਸਿੱਖਾਂ ਨੂੰ ਇਨਸਾਫ ਕਿਹਨੇ ਦੇ ਦੇਣਾ ਜਦ ਇੰਡੀਅਨ ਨੈਸ਼ਨਲ ਮਨੋਰਿਟੀ ਕਮਿਸ਼ਨ ਦਾ ਸਿਟਿੰਗ ਮੈਂਬਰ ਹੈ ਜਿਹੜਾ ਉਹ ਗਵਰਨਰ ਸਾਹਿਬ ਨੂੰ ਮੈਮੋਰੈਂਡਮ ਦੇ ਰਿਹਾ ਕਿ ਜੀ ਇੱਥੇ ਜਿਹੜਾ ਜਲਦੀ ਤੋਂ ਜਲਦੀ ਮੋਨੇਸਟਰੀ ਬਣਾਉਣ ਦੇ ਸਾਨੂੰ ਗ੍ਰਾਂਟ ਰਿਲੀਜ਼ ਕੀਤੀ ਜਾਵੇ ਅਸੀਂ ਜਦੋਂ ਉੱਥੇ ਹਾਈਕੋਰਟ ਦੇ ਅੰਦਰ ਇਹ ਗੱਲਾਂ ਦੱਸੀਆਂ ਕਹਿੰਦੇ ਜੀ ਕਿ ਇਹ ਤਾਂ ਪਹਿਲੀ ਗੱਲ ਤਾਂ ਕਹਿੰਦੇ ਐਸ ਜੀ ਪੀ ਸੀ ਕਿਵੇਂ ਕੇਸ ਲੜ ਰਹੀ ਹੈ ਜੀ ਮੈਨੂੰ ਬੜੀ ਹੈਰਾਨਗੀ ਦੀ ਗੱਲ ਹੈ ਫਿਰ ਪਾਕਿਸਤਾਨ ਗੁਰਦੁਆਰਾ ਕਮੇਟੀ ਨੇ ਕੇਸ ਲੜਨਾ ਸ਼੍ਰੋਮਣੀ ਗੁਰਦੁਆਰਾ ਨੇ ਤਾਂ ਪ੍ਰਬੰਧਕ ਕਮੇਟੀ ਦਾ ਕੇਸ ਲੜਨਾ ਜੀ ਜਾਂ ਇਤਿਹਾਸ ਤੋਂ ਜਾਣੂ ਨਹੀਂ ਸੀ ਜਦੋਂ ਇਹ ਇਤਿਹਾਸ ਦੱਸਿਆ ਫਿਰ ਕਹਿੰਦੇ ਜੀ ਕਿ ਗੁਰੂ ਨਾਨਕ ਪਾਤਸ਼ਾਹ ਦੇ ਆਉਣ ਦਾ ਇੱਥੇ ਕੋਈ ਇਤਿਹਾਸ ਨਹੀਂ ਅਸੀਂ ਫਿਰ ਆ 750 ਪੇਜ ਦਾ ਜਿਹੜਾ ਟ੍ਰਾਂਸਲੇਟ ਕਰਕੇ ਕੋਈ ਕਿਸੇ ਕਿਸੇ ਭਾਸ਼ਾ ਤੋਂ ਸੀਗਾ ਜਿਹੜਾ ਇਤਿਹਾਸ 750 ਪੇਜ ਦਾ ਇਹ ਉੱਥੇ ਲਾਇਆ ਜੀ ਇਹ ਨਾਲ ਹੀ ਅਸੀਂ ਅਕਾਲ ਤਖਤ ਸਾਹਿਬ ਦੇ ਥਰੂ ਭੇਜਿਆ ਸੈਂਟਰ ਸਰਕਾਰ ਨੂੰ ਪ੍ਰਾਈਮ ਮਿਨਿਸਟਰ ਆਫਿਸ ਨੂੰ ਮਿਨਿਸਟਰੀ ਆਫ ਡਿਫੈਂਸ ਨੂੰ ਮਨੋਰਿਟੀ ਕਮਿਸ਼ਨ ਨੂੰ ਸਾਰਿਆਂ ਨੂੰ ਭੇਜਿਆ ਕਿ ਤੁਸੀਂ ਦੇਖ ਲਓ ਕਿ ਕਿੱਥੇ ਗੁਰੂ ਨਾਨਕ ਪਾਤਸ਼ਾਹ ਗਏ ਨੇ ਅਤੇ ਉਹ ਦੇਖ ਇਹਦੇ ਵਿੱਚ ਜਿਹੜੀ ਆਰਕਿਓਲੋਜੀਕਲ ਸਰਵੇ ਹੁੰਦੀ ਹੈ ਜਿਹੜੀ ਫਰਮ ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਜੀ ਇੰਡੀਆ ਦੀ ਜਿਹੜੀ ਨੈਸ਼ਨਲ ਬੋਡੀ ਹੈ ਉਹਦੇ ਹਿਸਾਬ ਨਾਲ ਵੀ ਉੱਥੇ ਜਿਹੜਾ ਹੋਲੀ ਲੇਕ ਆਫ ਤਿਬਤ ਨੇ ਜਿਹੜਿਆ ਲਾਮਿਆਂ ਦੇ ਵੀ ਉਹਦੇ ਵਿੱਚ ਇਹਨੂੰ ਕੰਸਿਡਰ ਨਹੀਂ ਕੀਤਾ ਗਿਆ 71 ਦੀ ਰਿਪੋਰਟ ਹੈ 94 ਦੀ ਰਿਪੋਰਟ ਹੈ ਉਹ ਵੀ ਇਹਨਾਂ ਨੇ ਇਨਵੈਲਿਡ ਕਰਤੀ ਚਲੋ ਉਹਨੂੰ ਛੱਡੋ ਹੁਣ ਇਸ ਗੱਲ ਤੋਂ ਦੱਸੋ ਕੌਣ ਕਿਵੇਂ ਮੁੱਕਰ ਸਕਦਾ ਇਹ ਜਿਹੜੀ ਬੇਸਿਕਲੀ ਗੱਲ ਹੈ ਤੀਸਰੀ ਉਦਾਸੀ ਜਿਹਨੂੰ ਆਪਾਂ ਸੁਮੇਰ ਉਦਾਸੀ ਕਹਿੰਦੇ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਨੇ ਜਿਵੇਂ ਕਾਫੀ ਉਦਾਸੀਆਂ ਨੇ ਜਿਹੜੀਆਂ ਪ੍ਰਚਾਰ ਕਰਨ ਲਈ ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਦੇਣ ਲਈ ਪੂਰੇ ਦੁਨੀਆ 'ਚ ਗਏ ਇਹ ਤੀਸਰੀ ਉਦਾਸੀ ਨਾਲ ਜਿਹੜਾ ਕੰਸਰਨਡ ਹੈ ਇਹ ਜਿਹੜਾ ਆ ਇੰਸੀਡੈਂਟ ਹੈ ਇਹਨੂੰ ਸੁਮੇਰ ਉਦਾਸੀ ਕਹਿੰਦੇ ਨੇ ਹੁਣ ਇਹ ਬੜਾ ਇੰਪੋਰਟੈਂਟ ਅਤੇ ਵੈਲਿਡ ਪੁਆਇੰਟ ਹੈ ਇਹ 'ਤੇ ਥੋੜ੍ਹਾ ਧਿਆਨ ਦਿਓ ਇਸੀ ਉਦਾਸੀ ਦਾ ਉਦਾਹਰਣ ਦੇ ਕੇ ਅਯੋਧਿਆ ਦਾ ਰਾਮ ਮੰਦਰ ਜਿਹੜਾ ਕੇਸ ਹੈ ਉਹਦਾ ਫੈਸਲਾ ਹੋਇਆ ਹਾਊ ਕੈਨ ਯੂ ਸੇ ਕਿ ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਅਯੋਧਿਆ ਗਏ ਸੀ ਉਸ ਤੋਂ ਬਾਅਦ ਉੱਥੇ ਗਾਂ ਲੇਹ ਵੀ ਚਲੇ ਗਏ ਵਿੱਚ ਜਿਹੜਾ ਤਿਬਤ ਅਤੇ ਸਿੱਕਮ ਪੈਂਦੇ ਇੱਥੇ ਨਹੀਂ ਗਏ ਜੀ ਆਹ ਰੂਟ ਹੈ ਜਿਹੜਾ ਅਸੀਂ ਇਹ ਸਾਰਾ ਨਾਂ ਲਾਇਆ ਜਿਹੜਾ ਕਿ ਉੱਥੇ ਵੀ ਕੇਸ ਦੇ ਵਿੱਚ ਵੀ ਨਾਂ ਲੱਗਿਆ ਕਿ ਗੁਰੂ ਨਾਨਕ ਪਾਤਸ਼ਾਹ ਹਿਮਾਚਲ ਪ੍ਰਦੇਸ਼ ਤੋਂ ਕੁੱਲੂ ਮਨੀਕਰਨ ਮੰਡੀ ਰਵਾਲਸਰ ਉਨਾ ਫਿਰ ਜਿਹੜਾ ਅੱਜ ਦਾ ਉੱਤਰਾਖੰਡ ਹੈ ਗੜਵਾਲ ਹਰਦੁਆਰ ਮਾਊਂਟ ਕਾਂਗ ਬਾਉਂਡੀ ਨਾਨਕ ਮੱਤਾ ਊਧਮ ਸਿੰਘ ਨਗਰ ਕਸ਼ਮੀਰ 'ਚੋਂ ਸ਼੍ਰੀਨਗਰ ਮਟਨ ਬਾਰਾਮੂਲਾ ਬੇਰਵਾ ਅਨੰਤਾਂਗ ਲੱਖਣ ਲਦਾਖ ਤੋਂ ਲੇਹ ਫਿਰ ਤਿੱਬਤ ਤੋਂ ਆ ਗਿਆ ਲਾਸਾ ਸੁਮੇਰੂ ਪਰਬਤ ਨੇਪਾਲ ਕਾਠਮੰਡੂ ਸਿੱਕਮ ਚੋਂਗਥਾਂਗ ਗੁਰੂ ਡੋਂਗਮਾਰ ਝੀਲ ਆ ਗਿਆ ਨਾ ਗੁਰੂ ਡੋਂਗਮਾਰ ਝੀਲ ਹੁਣ ਤੁਸੀਂ ਸਾਰੀ ਗੱਲਾਂ ਛੱਡੋ ਆਪਾਂ ਸਾਰੇ ਇੱਥੇ ਪੰਜਾਬੀ ਬੈਠੇ ਕੋਈ ਲਾਮਾ ਤਾਂ ਮੈਨੂੰ ਲੱਗਦਾ ਹੈ ਨਹੀਂ ਡੋਂਗਮਾਰ ਨੂੰ ਪੰਜਾਬੀ 'ਚ ਗੁਰੂ ਕੀ ਬਣਿਆ ਡਾਂਗਮਾਰ ਜਿਹੜੇ ਉੱਥੇ ਆਮ ਆਪਾਂ ਕਹਿੰਦੇ ਵੀ ਹਾਂ ਡਾਂਗਮਾਰ ਲੇਕ ਹੈ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਜਿਹੜੇ ਲੋਕਲ ਲਾਮੇ ਸੀ ਉਹਨਾਂ ਦੀ ਅਰਦਾਸ ਬੇਨਤੀ ਕਬੂਲ ਕਰਦੇ ਹਾਂ ਇਹ ਅਸੀਂ ਇਤਿਹਾਸ 'ਚ ਵੀ ਦਿੱਤਾ ਡਾਂਗ ਮਾਰ ਕੇ ਲੇਕ ਦੇ ਵਿੱਚ ਆਪਾਂ ਸਾਰੇ ਜਦੋਂ ਘੁੰਮਣ ਗਏ ਆਪਾਂ ਛੁੱਟੀਆਂ ਮਨਾਉਣ ਜਾਂਦੇ ਹਾਂ ਤੁਸੀਂ ਸਾਰਿਆਂ ਨੇ ਦੇਖਿਆ ਵੀ ਹੋਣਾ ਉਹ ਜਿਹੜੇ ਝੀਲ ਦਾ ਪੋਰਸ਼ਨ ਹੈ ਉਹ ਕਦੇ ਫਰੀਜ਼ ਨਹੀਂ ਹੁੰਦਾ ਅਤੇ ਉੱਥੇ ਨਾਲ ਗੁਰਦੁਆਰਾ ਸਾਹਿਬ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਜਿਹੜਾ ਆਪਦਾ ਇੱਕ ਚਮਤਕਾਰ ਜਿਹੜਾ ਲੋਕਾਂ ਦੇ ਅੱਗੇ ਪ੍ਰਗਟ ਕੀਤਾ ਇਹ ਜਿਹੜੇ ਹਵਾਲਾ ਦੇ ਰਹੇ ਨੇ ਅਸੀਂ ਕੋਰਟ ਦੇ ਵਿੱਚ ਵੀ ਹਵਾਲਾ ਦਿੱਤਾ ਸ਼੍ਰੀ ਪਦਮਾ ਵਸਨ ਜਿਹੜੇ ਇਹਨਾਂ ਦੇ ਹੋਏ ਨੇ ਰੈਵਰੈਂਡ ਲਾਮਾ ਉਹਨਾਂ ਦੇ ਬਾਰੇ ਦਾ ਉਹ ਸੀਗੇ ਹੋਏ ਜੀ ਫਰੋਮ 4 BC ਟੂ 6 BC ਤੱਕ ਉਹਨਾਂ ਦੀ ਜਿਹੜਾ ਹਿਸਟਰੀ ਹੈ ਉਹ ਮਿਲਦੀ ਹੈ ਜੀ ਉਹਦੇ ਵਿੱਚ ਕਿਤੇ ਵੀ ਉਹਨਾਂ ਨੂੰ ਲੋਟਸ ਬੌਨ ਕਹਿੰਦੇ ਨੇ ਸ਼੍ਰੀ ਪਦਮਾ ਵਸਨ ਨੂੰ ਉਸ ਸਮੇਂ ਦੇ ਵਿੱਚ ਤਾਂ ਇੱਥੇ ਜਿਹੜੀ ਹਿਊਮੈਨਿਟੀ ਸੀਗੀ ਆਪਣੇ ਹਿਊਮਨ ਸਿਵਲਾਈਜੇਸ਼ਨ ਦੀ ਇਹ ਏਰੀਆਜ਼ ਦੇ ਵਿੱਚ ਤਾਂ ਐਗਜ਼ਿਸਟ ਹੀ ਨਹੀਂ ਕਰਦੀ ਸੀ 4 BC ਦੇ ਅੰਦਰ ਉਹ ਉੱਥੇ ਕਿਹਨੂੰ ਉਪਦੇਸ਼ ਦੇ ਕੇ ਗਏ ਹੋਰ ਜਿਹੜੀ ਵੱਡੀ ਗੱਲ ਹਾਸੇ ਵਾਲੀ ਗੱਲ ਜਿਹੜੀ ਇਹਨਾਂ ਦੀ ਬਾਇਓਗ੍ਰਾਫੀ ਹੈ ਲੋਟਸ ਬੌਨ ਲਾਈਫ ਸਟੋਰੀ ਆਫ ਪਦਮਾ ਵਸਾ ਰਿਕਾਰਡਡ ਬਾਏ ਯੈਸ਼ੇ ਟੋਸਗਿਓਲ ਉਹਦੇ ਵਿੱਚ ਇਹ ਬੜਾ ਸਾਫ਼ ਲਿਖਿਆ ਉਹ ਕਹਿੰਦੇ ਜੀ ਕਿ ਸਾਨੂੰ ਜਾਣ ਲੱਗੇ ਮਨੁੱਖਤਾ ਨੂੰ ਪਦਮਾ ਵਸਾ ਜੀ ਨੂੰ ਉਹਨਾਂ ਨੇ ਬੇਨਤੀ ਕੀਤੀ ਕਿ ਸਾਨੂੰ ਕੋਈ ਉਪਦੇਸ਼ ਦੇ ਕੇ ਜਾਓ ਅਤੇ ਉਹ ਲੋਕਲ ਮਨੁੱਖਤਾ ਨੂੰ ਜਿਹੜੇ ਉੱਥੇ ਰਾਜੇ ਸੀਗੇ ਚਾਈਨਾ ਦੇ ਅਤੇ ਇੱਧਰ ਤਿੱਬਤ ਵਾਲੇ ਪਾਸੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਕਿ ਉੱਥੇ ਤੱਕ ਗਏ ਨੇ ਇੱਧਰ ਨਹੀਂ ਗਏ ਉਹ ਕਹਿੰਦੇ ਕਿ ਤੁਹਾਡੇ ਭਾਗ ਬੜੇ ਚੰਗੇ ਨੇ ਪਿਛਲੇ ਕਿ ਰੱਬ ਆਪ ਚੱਲ ਕੇ ਤੁਹਾਡੇ ਕੋਲ ਇੱਥੇ ਆਊਗਾ
पर थोड़ी किस्मत माड़ी होगी, तुम पछाण नहीं सकोगे। आ उन्होंने बोल बोल के गई सी, यह भी असं कोर्ट च हवाला लाया कि गल किधर इशारा करती है, उन्होंने अपने आप से नहीं गल कही पद्मा बसा जी ने। हुण आ 750 पेज का हवाला, यह कोई मिथ्यास नहीं, इतिहास है। भाई बाला जी की मरदाना जी की तुम ले लो साखी है, तुम अपना निर्मले पंत तो जरा वो ले लो, बुढ़ा दल तरना दल तो इतिहास ले लो। आ हुण तो जब कोर्ट का सैटल्ड है, सुप्रीम कोर्ट के अंदर फिट मैनशन कि अयोध्या मंदिर के अंदर किवें होया सी। हुण जिहड़ी अज दी आ थोड़े सामने अज आउण नूं सानूं तुहानूं मैं क्यों इत्थे जिहड़ा सद्दा दित्ता, जिहड़ा कोर्ट के अंदर उत्थे चल रहा है 27/4/2023 नूं, दिस इज वेरी इंपोर्टेंट डेट, 27 अप्रैल 2023 नूं इत्थे फैसला हुंदा जी कि आउट ऑफ कोर्ट सैटलमेंट है जिहड़ा एमिकेबली दोनों पार्टीज कर लैन। पहला कहिंदे जी सबूत नहीं है, आ जदों सबूत उत्थे लग्गिया कहिंदे जी कि 27 अप्रैल नूं तुसीं उत्थे आपदा जिहड़ा आउट ऑफ कोर्ट सैटलमेंट कर लो। आ हाई कोर्ट दा ऑर्डर सीगा जी, जज साहब दा जी, हाई कोर्ट ऑफ सिक्किम दा जी। उस तो बाद 4 सितंबर तक, किथे देखो जी अप्रैल ते किथे सितंबर दा महीना, ना एस जी पी सी, ना कोई होर सिख अधारा, किसी नूं नहीं बुलाया गया सिक्किम सरकार वालों आउट ऑफ कोर्ट सैटलमेंट करूँ, ना सानू कोई इनविटेशन दिता, ना कोई सानू नोटिस भेजा, ना कोई साडा कोई डायलॉग करने की कोशिश की। उस तो बाद 4 तरीक नूं आउट ऑफ द ब्लू जाके फिर कोर्ट पेश हो जाते हैं, तो रिटन आर्गूमेंट सबमिट कर देंगे ने। जदों असी आपदे फिर रिटन आर्गूमेंट सारियां सबमिट कीतियां 4/9 नूं, उसदे अगले दिन ही 5/9 नूं जिहड़ा जज साहब ऑर्डर सुना देंदे ने कि आर्गूमेंट्स आर कंक्लूडेड, साडे कोल उहनां दा एविडेंस भी आ गया, वह भी आ गया, तो जजमेंट इज़ रिजर्व। 5/9 दी जजमेंट रिजर्वड है। सानूं इस दे उत्ते पूरा जिहनूं कहिंदे आ उम्मीद है कि जज साहब दुध दा दुध पाणी दा पाणी करनगे, सच दी जित होऊगी। पर एक हरेक तरीक ते जिस हिसाब नाल प्रेम टेंसन जिहड़े उत्थों दे सीएम ने, उन्हां दा ते उन्हां दी पार्टी दा एक रोल जिहड़ा सामने आया, बाहर आया, स्लोगनेरिंग करवाउणी कोर्ट दे बाहर आपदे वर्करस तों, उस तों बाद आ नैरेटिव सैट की कोशिश करनी, उस तों बाद आ खुल्लेआम ही एक बयान दे देना कि कोर्ट च जो हुंदा होई जावे, असीं तां जी 2 इंच आपदी जमीन नहीं छड़नी। ये एक मैं कहना सिखां नूं, सानूं जिथे श्रोमणी गुरद्वारा प्रबंधक कमेटी नूं कंसर्न फील होया, उत्थे सानूं एज पटीशनर एक बड़ा इनसिक्योरिटी फील हुई है कि एक बहुत अड्ड जिहे तरीके का एक नैरेटिव सैट किया जा रहा है, तां थोड़े साई राही असीं एक पूरे जिहड़ा एक मैसेज बाहर पहुँचाना चाहते हैं कि जी सिख जिथे बाकियां दी लड़ाई लड़ना जानते हैं, आपदी लड़ाई भी लड़ना बेखूबी जानते हैं, तो असीं आपदे जिहड़े धर्म स्थान ने, इतिहासक स्थान ने, इन्हां दे उत्ते असीं भी सिक्किम दे मुख्यमंत्री साहब नूं दसना चाहते हैं कि लड़ाई जिनी मर्जी वधा लो, कंटेंप्ट कर दो, होर जो मर्जी कर लो, असीं तां पीसफुली दा सल्यूशन चाहते हैं, पर असीं भी 1 इंच आपदे गुरद्वारा साहब दे इतिहासिक स्थानां दा नहीं छड्डांगे। ये असीं थोड़े राही मैसेज बहुत लाउड एंड क्लीयर जिहड़ा बार सारी संगत नूं दसना चाहते हैं। नहीं जान दूंगा, असीं देखो जी ये तो वकील साहब गल करनगे, उन्होंने सामने मैं उन्होंने बिहाफ से नहीं कह सकता, ये मेरी कल्ले दी कोई, हाँ एस जी पी जिहड़ा बनता चारा जोई है वो असीं करांगे, क्योंकि कर रहे हैं हुण तक गांव भी करा। हाँ जी, नहीं जी, वो सारी गल पा रहे ने कि जी एस डी एम साहब लेके आए थे क्योंकि जंग लगन दे हस्ता सी। नहीं चलो असी नहीं, असी इहनूं कोई डिफेंड नहीं करदे, सरकार दी आर्मी भी सरकार दी आ, असी तां सरकार नाल ही गल कर सकदे, इहनूं आर्मी नूं तां जाके पुछ नहीं सकदे। आर्मी पार्टी सरदार साहब, आर्मी इस च पार्टी नहीं है, आर्मी तां सगों उत्थे कंट्रोल मतलब कि गुरुद्वारे की सेवा संभाल ते आपकी आर्मी कोल सी, जिहड़े जिवें पत्थर साहब गुरुद्वारा होर बहुत बेखूबी जिहनूं कहिंदे आ इंडियन आर्मी जिहड़ी सेवा संभाल गुरुद्वारा साहब दी इतिहासक स्थानां दी कर रही है, ये कोई शरारती अंसर ने जिन्हां नूं कोई पिछे इन्हां दे कोई इंटरनेशनल ताकतां ने की ने जिहड़े इत्थों दा माहौल कम्यूनल हिसाब नाल डिवाइड करना चाहुंदे आ। इह गल उदों असीं पिछली प्रेस कॉन्फ्रेंस पार्टी ऑफिस बहुत डिटेलली समझाई सी। ਮੈਨੂੰ ਲੱਗਦਾ ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਸਾਰੇ ਸਵਾਲ ਦਾ ਜਵਾਬ ਆਪ ਹੀ ਦੇ ਦਿੱਤਾ। ਮਤਲਬ ਇਹ ਗੱਲ ਬਿਲਕੁਲ ਅਸੀਂ ਮਹਿਸੂਸ ਕਰਦੇ ਹਾਂ ਜਦੋਂ ਕਿ ਇੱਕ ਇਹ ਵੱਡੀ ਇੱਕ ਉਦਾਹਰਣ ਹੈ ਅਤੇ ਵੱਡੀ ਗੱਲ ਹੈ ਕਿ
कि सिख जिहड़ा वा कदे भी किसी धर्म के खिलाफ नहीं हुंदा। गुरु साहब का फलसफा वा, जे गुरु साहब ने यह कहना हुंदा कि मुसलमान माड़े आ तो मक्के मदीने ना जांदे, जे गुरु साहब ने यह कहना हुंदा कि जिहड़े हिंदू माड़े आ तां उह जगन्नाथपुरी जां हरिद्वार ना जांदे। सो इस करके गुरु का सिद्धांत है कि किसी भी धर्म या धार्मिक आगू के खिलाफ सिख ने नहीं बोलना। तो फिर सिख लई इस तरह का वतीरा जिहड़ा वा उह च तुहाडे वाली गल जिहड़ी आ उह मैनूं लगदा उहदी मैं पुष्टि करदा कर सकदा। सारे पक्ष रखने तो बाद साडा अज रोस ये है कि कोर्ट ने फैसला स्टे रख्या होया, उन्होंने ऐलान करना हले। असीं तां इह कहिंदे आ कि उहदे ते मुख्यमंत्री नूं एडी किहड़ी मतलब काली सी कि जिहड़ा इह बयान दे रहा कि असीं अक्कें जगह जिहड़े कोर्ट नूं जिहड़ा कि उह डिसओबे कर रहा जिहड़ी अज फिक्रमंदी वाली गल। मेरा देखो उही गल की देखो कई गल्लां होंदियां जिहड़ियां जे सरकारां अपनी मंशा रखण ते वह आप भी कर सकदियां। बहुत सारियां गल्लां आपां देखदे आं ना कोर्टां अपने तौर ते ही लै लैंदियां। सो पंजाब दी सरकार आ उहनां नूं अपने तौर ते भी चाहीदा सीगा, पर असीं क्योंकि ये कोर्ट दे विच केस लड़ रहे हां ते उहदे थ्रू असीं कर रहे हां, असीं देश दी जिहड़ी सरकार आ उहनूं अगे बहुत देर तों चिट्ठी पत्र चल रहा जिहड़ी आ 17 तों ही ये चिट्ठी पत्र असीं ਇਹਦੇ ਵਿੱਚ ਜਿਹੜਾ ਇਸ਼ੂ ਹੈ ਨਾ ਜੀ, ਆ ਤੁਸੀਂ ਸਰਕਾਰ ਦੇ ਵੱਲੋਂ ਕਿਹਾ ਸਨ 2019 'ਚ ਜੂਨ 18 ਦੀ ਸੇਮ ਮੁੱਖ ਮੰਤਰੀ ਨੂੰ ਅਕਾਲੀ ਦਲ ਦਾ ਡੈਲੀਗੇਸ਼ਨ ਮਿਲਿਆ ਸੀ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ, ਉਦੋਂ ਯੂਨੀਅਨ ਮਿਨਿਸਟਰ ਸੀਗੇ ਬਿਬਾਰ ਸਿੰਘ ਕੋਲ। ਇਹ ਦੋਨੋਂ ਮਿਲ ਕੇ ਉਹਨਾਂ ਨੂੰ ਉਦੋਂ ਦੀ ਮੰਗ ਅਸੀਂ ਰੱਖੀ ਹੋਈ ਹੈ ਕਿ ਤੁਸੀਂ ਜਿਹੜਾ ਉੱਥੇ ਲੋਕਲ ਪੋਲੀਟਿਕਸ ਦੇ ਵਿੱਚ ਨਾ ਆਓ, ਇਹਨੂੰ ਤੁਸੀਂ ਇੱਕ ਜਿਹੜੀ ਇੰਟਰਨੈਸ਼ਨਲ ਸਿੱਖ ਕਮਿਊਨਿਟੀ ਬੈਠੀ ਹੈ ਉਹਦੇ ਬਹੁਤ ਸ਼ਰਧਾ ਭਾਵਨਾ ਹੈ, ਗੁਰੂ ਨਾਨਕ ਸਾਹਿਬ ਦੇ ਜਿਹੜੇ ਇਤਿਹਾਸਿਕ ਸਥਾਨ ਨੇ, ਇੱਕ ਲਾਰਜਰ ਪਿਕਚਰ ਲੈ ਕੇ ਇੱਕ ਮਤਲਬ ਕਿ ਵੱਡਾ ਬ੍ਰਦਰ ਵਾਲਾ ਤੁਸੀਂ ਜੇ ਉੱਥੇ ਬੈਠੇ ਹੋ ਲੋਕਲ ਤਾਂ ਤੁਸੀਂ ਸਗੋਂ ਸਾਨੂੰ ਕਹੋ ਕਿ ਅਸੀਂ ਤੁਹਾਡੇ ਜਿਹੜੀ ਥਾਂ ਹੈ ਉਹ ਸੁਰੱਖਿਅਤ ਰੱਖਾਂਗੇ। ਕਿਉਂਕਿ ਇਹ ਆਇਰਨੀ ਹੈ, ਉਹਦੇ ਵਿੱਚ ਬੜਾ ਇੰਪੋਰਟੈਂਟ ਪੁਆਇੰਟ ਹੈ ਬਰਾੜ ਸਾਹਿਬ ਕਿ ਸਾਡੇ ਉੱਥੇ ਜਿਹੜੇ ਇਤਿਹਾਸਿਕ ਸਥਾਨ ਨੇ ਉਹ ਸੇਫ ਨਹੀਂ ਗਏ, ਪਰ ਇਫ ਯੂ ਰਿਮੈਂਬਰ ਇਹ ਜਗ੍ਹਾ ਦੀਆਂ ਪ੍ਰੋਟੈਕਸ਼ਨ ਲਈ ਅਗੇਂਸਟ ਚਾਈਨਾਜ਼ ਇਨਕਰਸ਼ਨ ਆਪਣੇ ਸਿੱਖ ਭਰਾਵਾਂ ਨੇ, ਭਾਈ ਗੁਰਤੇਜ ਸਿੰਘ ਹੁਣੀ ਹੋ ਗਏ ਜਿਹੜੇ ਮਾਨਸੇ ਵਾਲੇ ਜਿਨ੍ਹਾਂ ਨੂੰ ਹੁਣ ਮਿਲਿਆ ਜੀ ਪਦਮਾ ਭੂਸ਼ਣ, ਉਹਨਾਂ ਸਾਰਿਆਂ ਨੇ ਇਹ ਸਥਾਨਾਂ ਦੀ ਰੱਖਿਆ ਕਰਦੀ ਸਿੱਖਾਂ ਨੇ ਜਾਨਾਂ ਦਿੱਤੀਆਂ ਜੀ ਸਿੱਖ ਬੁੱਢਿਆਂ ਨੇ। ਨਹੀਂ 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 ਇਹੋ ਤਾਂ ਰੌਲਾ ਪੈਣ ਡਿਆ, ਤਾਲਾ ਲਾਇਆ ਹੋਇਆ ਜੀ। ਅਸੀਂ ਸ਼੍ਰੋਮਣੀ ਕਮੇਟੀ ਕਬਜ਼ਾ ਨਹੀਂ ਲੈਣਾ ਚਾਹੁੰਦੀ, ਪਰ ਜਿਹੜੇ ਵੀ ਕੋਈ ਸਿੱਖ ਸਥਾਨ ਆ ਉਹਦੇ ਲਈ ਲੜਾਈ ਲੜਨਾ ਸ਼੍ਰੋਮਣੀ ਕਮੇਟੀ ਦਾ ਕਾਰਜ ਆ। ਇਸੇ ਕਰਕੇ ਉੱਥੋਂ ਦੀ ਜਿਹੜੀ ਗੁਹਾਟੀ ਦੀ ਸਾਡੀ ਸਿੰਘ ਸਭਾ ਸੀ ਉਹਨੂੰ ਅਸੀਂ ਅੱਗੇ ਲਾ ਕੇ ਸ਼੍ਰੋਮਣੀ ਕਮੇਟੀ ਸਾਰਾ ਕੇਸ ਲੜ ਨਹੀਂ, ਉੱਥੇ ਤਾਂ ਜਾਣ ਨਹੀਂ ਦੇ ਰਹੇ ਨਾ ਜੀ। ਗੁਰਦੁਆਰਾ ਡੌਂਗਮਰ ਸਾਹਿਬ 'ਤੇ ਤਾਂ ਸਾਨੂੰ ਜਾਣ ਹੀ ਨਹੀਂ ਦੇਣਾ ਉਹਨਾਂ ਨੇ। ਹਾਂ ਇਹ ਕਰਨਾ ਨਹੀਂ, ਐਸ ਜੀ ਪੀ ਸੀ ਜਿਹੜਾ ਗੁਰਦੁਆਰਾ ਸਾਹਿਬ ਆ ਉਹਨੂੰ ਗੁਰਦੁਆਰਾ ਸਾਹਿਬ ਨੂੰ ਉਸੇ ਤਰ੍ਹਾਂ ਹੀ ਗੁਰਦੁਆਰੇ ਦੇ ਤੌਰ 'ਤੇ ਉਸ ਨੂੰ ਸਥਾਪਿਤ ਕਰਨਾ ਚਾਹੁੰਦੀ ਆ, ਕਿਉਂਕਿ ਪਹਿਲਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀਗਾ ਉਹ ਨਹੀਂ ਹਾਲੇ ਪੂਰਾ ਨਹੀਂ ਹੋਇਆ, ਉਸੇ ਤਰ੍ਹਾਂ ਹੀ ਚੱਲ ਰਿਹਾ। ਹਾਂਜੀ ਇਹ ਸਟੇਟਸ ਕੋ ਜੀ ਜੋ 2017 ਤੋਂ ਜਦੋਂ ਦਾ ਮੇਨਟੇਨਡ ਹੈ ਜੀ। ਪਹਿਲਾਂ ਨਵੇੜ ਲਈਏ ਇਹਦੇ ਤੋਂ ਕੋਈ ਰਹਿ ਗਿਆ ਸਵਾਲ? ਜਦੋਂ ਸਰਕਾਰ ਨੂੰ ਅਸੀਂ ਪੱਤਰਕਾਰ ਕਰਦੇ ਹਾਂ ਅਸੀਂ ਮਿਲ ਕੇ ਵੀ, ਸਾਡੇ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਮਿਲੇ ਸੀ ਸਾਡੇ ਜਿਹੜੇ ਗ੍ਰਹਿ ਮੰਤਰੀ ਨੂੰ, ਡਿਫੈਂਸ ਮਿਨਿਸਟਰ ਨੂੰ, ਸਾਰਿਆਂ ਨੂੰ ਮਿਲੇ ਆ। ਇਹ ਮਿਲ ਕੇ ਅਸੀਂ ਇਸ ਗੱਲ ਲਈ ਮੈਮੋਰੈਂਡਮ ਵੀ ਦੇ ਚੁੱਕੇ ਹਾਂ। ਰਿਸਪੋਂਸ ਤਾਂ ਜੇ ਹੁੰਦਾ ਤਾਂ ਫਿਰ ਇਹਦੇ ਲਈ ਅੱਛਾ ਫੈਸਲਾ ਆ ਜਾਂਦਾ, ਇਸ ਕਰਕੇ ਕੋਈ ਰਿਸਪੋਂਸ ਦਿਖਾਈ ਨਹੀਂ ਦੇ ਰਿਹਾ, ਜਿਸ ਗੱਲ ਲਈ ਸਾਡੀ ਫਿਕਰਮੰਦੀ ਹੈ, ਇਸੇ ਕਰਕੇ ਨਮੋਸ਼ੀ ਹੈ ਜੀ। ਦੇਖੋ ਜੀ ਨਜ਼ਰੀਆ ਚੋਣਾਂ ਦੀ ਗੱਲ ਆ ਅਤੇ ਚੋਣਾਂ ਦੇ ਲਈ ਅਸੀਂ ਕਦੇ ਵੀ ਨਹੀਂ ਇਹ ਗੱਲ ਕਹੀ ਕਿ ਚੋਣਾਂ ਨਾ ਹੋਣ। ਮੈਂ ਤੁਹਾਨੂੰ ਕਲੀਅਰ ਕਰਦੇ ਹਾਂ ਕਿ ਇੱਕ ਵਰਤਾਰਾ ਚੱਲ ਰਿਹਾ, ਇੱਕ ਪ੍ਰਚਾਰ ਚੱਲ ਰਿਹਾ ਕਿ ਫਲਾਣੇ ਲੋਕ ਕਾਬਜ਼ ਨੇ, ਤੁਸੀਂ ਤਾਂ ਇੰਨੇ ਪੜ੍ਹੇ ਲਿਖੇ ਲੋਕ ਹੋ ਕਿ ਅੱਜ ਤੱਕ ਸ਼੍ਰੋਮਣੀ ਕਮੇਟੀ 'ਚ ਕੋਈ ਕਾਬਜ਼ ਹੋ ਸਕਦਾ? ਹਰਿਆਣਾ ਕਮੇਟੀ 'ਚ ਤਾਂ ਕਾਬਜ਼ ਹੋ ਸਕਦਾ ਕਿਉਂਕਿ ਨਾਮਜ਼ਦ ਨੇ, ਪਹਿਲਾਂ ਹੁੱਡਾ ਸਾਹਿਬ ਨੇ ਨਾਮਜ਼ਦ ਕੀਤੇ ਉਹ ਕਾਬਜ਼ ਸੀ, ਹੁਣ ਕੀ ਨਾਮ ਖੱਟਰ ਸਾਹਿਬ ਨੇ ਕੀਤੇ ਉਹ ਕਾਬਜ਼ ਹੋ ਗਏ, ਉਹਨਾਂ ਨੇ ਜਿਹੜੇ ਰੰਗ ਵਿਖਾਏ ਉਹ ਬਾਹਲੀ ਮਿਲਦਾ ਬਾਹਲਾ
ਖੁਲਾਸਾ ਕਰਨ ਦੀ ਲੋੜ ਨਹੀਂ, ਉਹ ਸਾਰਾ ਕੁਝ ਹੈ। ਬੜੀ ਚੰਗੀ ਗੱਲ ਹੈ ਜੀ, ਉਹਨਾਂ ਦੀ ਸੋਚ ਅੱਛੀ ਹੈ, ਅਸੀਂ ਉਹਨਾਂ ਦੀ ਸੋਚ ਨੂੰ ਸਨਮਾਨ ਦਿੰਦੇ ਹਾਂ। ਕਰਨਾ ਚਾਹੀਦਾ, ਅੱਗੇ ਵੀ ਐਵੇਂ ਹੁੰਦਾ ਆਇਆ ਕੋਈ, ਮੈਂ ਤੁਹਾਨੂੰ ਦੇਖੋ ਖੁੱਲ੍ਹ ਕੇ ਗੱਲ ਕਹਿ ਦਿੰਦਾ ਕਿ ਮੈਂ ਠੀਕ ਹੈ, ਮੈਂ ਅਕਾਲੀ ਦਲ ਦੀ ਸੋਚ ਨਾਲ ਖੜ੍ਹਾ ਵਾਂ, ਅਤੇ ਜਦੋਂ ਦਾ ਮੈਂ ਸੁਰਤ ਸੰਭਾਲੀ ਉਦੋਂ ਤੋਂ ਖੜ੍ਹਾਂ, ਅਤੇ ਜਦੋਂ ਤੱਕ ਮੈਂ ਆਖਰੀ ਸਾਹ ਹੋਣਗੇ ਗੁਰੂ ਕਿਰਪਾ ਰੱਖੇ, ਅਕਾਲੀ ਸੋਚ ਨਾਲ ਹੀ ਖੜ੍ਹਾਂਗਾ। ਅਕਾਲੀ ਸੋਚ ਦਾ ਮਤਲਬ ਆ ਕਿ ਸਰਬੱਤ ਦੇ ਭਲੇ ਦੀ ਗੱਲ ਕਰ ਰਹੇ ਹਾਂ, ਸਿੱਖੀ ਦੇ ਚੜ੍ਹਦੀ ਕਲਾ ਵਾਲੀ ਗੱਲ ਕਰ ਰਹੀ ਹਾਂ, ਜੋ ਅਕਾਲੀ ਸੋਚ ਦਾ ਮੰਤਵ ਸੀ। ਸੋ ਉਸ ਲਈ ਮੈਂ ਇਹ ਗੱਲ ਕਰਦਾ ਕਿ ਇਹ ਗੱਲ ਦਿਮਾਗ 'ਚੋਂ ਕੱਢ ਦਿਓ। ਅਸੀਂ ਇਸ ਗੱਲ ਲਈ ਸਹਿਮਤ ਹਾਂ ਕਿ ਜਿਨ੍ਹਾਂ ਲੋਕਾਂ ਨੂੰ ਇਹ ਕਹਿ ਦੇ ਕਾਬਜ਼ ਹੈ ਅਤੇ ਚੋਣਾਂ ਹੋਣ, ਜਿਨ੍ਹਾਂ ਨੂੰ ਸੰਗਤ ਚੁਣ ਕੇ ਭੇਜੇਗੀ, ਵੋਟਾਂ ਪਾ ਕੇ ਆਉਂਦੇ ਆ ਨਾ, ਜਿਹੜੇ ਪਹਿਲਾਂ ਆਏ ਉਹ ਸਾਰੇ ਵੋਟਾਂ ਪਾ ਕੇ ਆਏ ਆ, ਲੋਕਾਂ ਨੇ ਭੇਜੇ ਆ, ਉਹ ਉਹਨਾਂ ਦੀ ਤੁਹੀਨ ਕਰਦੇ ਹੋ ਤੁਸੀਂ, ਜਿਹੜੇ ਲੋਕ ਵਿਰੋਧ ਕਰਦੇ ਆ ਕਿ ਇਹ ਫਲਾਨੀ ਪਾਰਟੀ ਆ। ਹੁਣ ਇੱਕ ਪਾਰਟੀ ਨਾਲ ਸੰਬੰਧਿਤ ਲੋਕ ਵੱਧ ਆ ਉੱਥੇ ਚੋਣ ਲੜ ਕੇ ਆਏ ਆ, ਅਤੇ ਉਹਨਾਂ ਨੇ ਜੇ ਕੱਲ੍ਹ ਨੂੰ ਕੋਈ ਫੈਸਲਾ ਕਰਨਾ ਉਹਦੇ ਬਾਰੇ, ਕੁਛ ਪ੍ਰਧਾਨ ਚੋਣ ਬਾਰੇ, ਇੱਕ ਸਾਲਸ ਬਣਾ ਲਿਆ ਪਾਰਟੀ ਦਾ ਪ੍ਰਧਾਨ, ਅਤੇ ਕਿੱਡਾ ਕੁ ਗੁਨਾਹ ਹੋ ਗਿਆ। ਇਹ ਸਿਰਫ ਅਤੇ ਸਿਰਫ ਇੱਕ ਰਾਜਨੀਤਿਕ, ਜਿਵੇਂ ਕਹਿ ਦਿੰਦੇ ਆ, ਇਹ ਜਿਹੜੀ ਨਿਸ਼ਾਨੇਬਾਜ਼ੀ ਕੀਤੀ ਜਾ ਰਹੀ ਆ। ਮੈਂ ਫਿਰ ਇਹ ਕਹਿੰਦਾ ਕਿ ਇਲੈਕਸ਼ਨ ਹੋਣੀ ਚਾਹੀਦੀ ਆ, ਸਾਨੂੰ ਇਲੈਕਸ਼ਨ 'ਚ ਕੋਈ ਰੋੜਾ ਨਹੀਂ, ਨਾ ਅਸੀਂ ਇਹਦਾ ਵਿਰੋਧ ਕਰਦੇ ਹਾਂ। ਇਲੈਕਸ਼ਨ ਹੋਵੇ, ਜਿਹੜੇ ਲੋਕਾਂ ਨੂੰ ਸੰਗਤ ਚਾਹਵੇਗੀ, ਇਲੈਕਸ਼ਨ ਦੇ ਵਿੱਚ ਸੰਗਤ ਚਾਹਵੇਗੀ, ਇਹ ਗੁਰਦੁਆਰਾ ਘਰਾਂ ਦੀ ਸੇਵਾਦਾਰੀ ਕਰਨਗੇ, ਅਤੇ ਜਿਨ੍ਹਾਂ ਲੋਕਾਂ ਦੀ ਪਾਰਟੀਆਂ ਦੀ ਸੋਚ ਹੋਏਗੀ, ਜੇ ਉਹਨਾਂ ਦੇ ਨਾਲ ਕੋਈ ਸੰਬੰਧ ਖੜ੍ਹਦੇ ਆ, ਉਹ ਸਾਰਾ ਕੁਛ ਦੇਖ ਕੇ ਲੋਕ ਉਹਨੂੰ ਵੋਟ ਪਾਉਣਗੇ। ਅਤੇ ਬੜੀ ਮਾੜੀ ਗੱਲ ਹੈ ਜੀ, ਅਸੀਂ ਤਾਂ ਸਭ ਤੋਂ ਪਹਿਲਾਂ ਚਾਰਾ ਜੋ ਹੀ ਸ਼੍ਰੋਮਣੀ ਕਮੇਟੀ ਨੇ ਕੀਤੀ ਆ, ਨਹੀਂ ਮਿਲਣ ਦਿੰਦੇ ਸੀ, ਸ਼੍ਰੋਮਣੀ ਕਮੇਟੀ ਦੇ ਪ੍ਰਭਾਵ ਨਾਲ ਇਜਾਜ਼ਤ ਮਿਲੀ। ਸਭ ਤੋਂ ਪਹਿਲਾਂ ਸਾਡੇ ਸਿਆਲਕਾ ਸਾਹਿਬ ਉੱਥੇ ਮਿਲ ਕੇ ਆਏ, ਉਹਨਾਂ ਨਾਲ ਹਾਏ ਹੈਲੋ ਹੋਈ ਆ, ਸਾਰਾ ਕੁਛ ਮਿਲੇ ਆ, ਉਹਨਾਂ ਦੇ ਕੇਸ ਵੀ ਸ਼ੁਰੂ ਕੀਤੇ ਆ, ਅਸੀਂ ਤਾਂ ਉਹਨਾਂ ਦੇ ਨਾਲ ਹਾਂ। ਅੱਜ ਦੇ ਨਹੀਂ, ਇਹ ਨਾਲ ਜਦੋਂ ਦੀਆਂ ਕਿਨਾ ਸਿੱਖ ਸੰਘਰਸ਼ ਚੱਲਿਆ ਵਾ, ਜਿਹੜੇ ਕੋਈ ਕਿਨਾ ਜੇਲ੍ਹਾਂ 'ਚ ਬੰਦਾ ਨੌਜਵਾਨ, ਤੁਸੀਂ ਦੇਖ ਲਓ, ਸਭ ਦੇ ਨਾਲ ਸ਼੍ਰੋਮਣੀ ਕਮੇਟੀ ਆਪਣਾ ਬਣਦਾ ਫਰਜ਼ ਅਦਾ ਕਰਦੀ ਹੈ। ਦੇਖੋ ਜੀ, ਉਹ ਸਵੇਰੇ ਉੱਠਣ ਸਾਰ ਉਹ ਸੋਚਦੇ ਆ, ਜਿਹੜੇ ਉਹਨਾਂ ਦੇ ਆਲੇ ਦੁਆਲੇ ਭਰਾ ਨੇ, ਉਹ ਕਹਿੰਦੇ ਆ ਵੀ ਕਿ ਬ੍ਰੇਕਿੰਗ ਕਰ ਦਈਏ। ਅਤੇ ਮੇਰੀ ਗੱਲ ਦਾ ਸ਼ਾਇਦ ਤੁਸੀਂ ਕੋਈ ਗੁੱਸਾ ਨਹੀਂ ਕਰੋਗੇ, ਕਿਉਂਕਿ ਪਿਛਲੇ ਕੁਛ ਦਿਨਾਂ 'ਚੋਂ, ਕਿਉਂਕਿ ਕਾਰਨ ਇਹ ਆ ਜੀ ਕਿ ਸਾਡੇ ਉਹ ਪੰਜਾਬ ਦੇ ਮੁੱਖ ਮੰਤਰੀ ਆ, ਜਿਸ ਪੰਜਾਬ ਨੂੰ ਅਸੀਂ ਆਪਣੀ ਧਰਤੀ ਮੰਨਦੇ ਹਾਂ, ਜਿੱਥੇ ਸਿੱਖਾਂ ਦੀ ਇੱਕ, ਜਿਵੇਂ ਕਹਿੰਦੇ ਨੇ ਨਾ ਵੀ ਸਾਡਾ ਘਰ ਆ, ਅਤੇ ਇਹ ਬੜਾ ਵੱਡਾ ਇੱਕ ਸਿੱਖ ਤੋਂ ਇਲਾਵਾ ਪੰਜਾਬੀਆਂ ਦਾ ਮਾਣ ਹੈ, ਦੁਨੀਆ ਦੇ ਵਿੱਚ ਸਾਡਾ ਨਾਂ ਹੈ, ਅਤੇ ਉਹਦੇ ਮੁੱਖ ਮੰਤਰੀ ਨੇ ਚੁਣੇ ਗਏ, ਉਹਨਾਂ ਦੇ ਨਾਲ 92 ਗੁੰਗੇ ਆ ਗਏ, ਉਹ ਨਹੀਂ ਬੋਲਦੇ। ਪਰ ਇਹਨਾਂ ਦਾ ਪਿਛਲੇ ਦਿਨਾਂ 'ਚ ਇਹਨਾਂ 'ਚ ਕੁਛ ਅਧਿਕਾਰ ਖੋਲੇ ਗਏ, ਹੁਣ ਜਿਹੜੇ ਅਧਿਕਾਰ ਨੇ ਪਹਿਲਾਂ ਥੋੜ੍ਹੇ ਬਹੁਤ ਦਿੱਤੇ, ਪਤਾ ਨਹੀਂ ਕਿਉਂ, ਹੁਣ ਅਧਿਕਾਰ ਪੂਰਨ ਤੌਰ 'ਤੇ ਖੋਲੇ ਗਏ ਕਿ ਕੋਈ ਵੀ ਐਲਾਨ ਕਰਨਾ, ਕੋਈ ਵੀ ਉਦਘਾਟਨ ਕਰਨਾ, ਕੁਛ ਵੀ ਕਰਨਾ, ਉਹ ਕੇਜਰੀਵਾਲ ਸਾਹਿਬ ਹੀ ਕਰਦੇ ਆ। ਸੋ ਮੈਨੂੰ ਲੱਗਿਆ ਕਿ ਇਹਨਾਂ ਨੂੰ, ਇਹਨਾਂ ਦੀ ਜਿਹੜੇ ਨਾਲ ਬੈਠੇ ਭਰਾ ਸੀ, ਉਹਨਾਂ ਨੇ ਕਿਹਾ ਕਿ ਬ੍ਰੇਕਿੰਗ ਕਰ ਲਓ, ਕਿਉਂਕਿ ਕਿਸੇ ਕਿਨਾ ਹਸਪਤਾਲ ਦਾ ਉਦਘਾਟਨ ਕਰਨਾ, ਕੋਈ ਬੱਸਾਂ ਨੂੰ ਹਰੀ ਝੰਡੀ ਦੇਣੀ ਆ, ਕੁਛ ਵੀ ਕਰਨਾ, ਉਹਦੇ 'ਚ ਤਾਂ ਤੁਸੀਂ ਕਰ ਨਹੀਂ ਸਕਦੇ। ਜਿੱਥੇ ਵੀ ਤੁਸੀਂ ਬਾਹਰ ਜਾਣਾ, ਸੂਬੇ ਜਾਣਾ, ਉੱਥੇ ਤੁਸੀਂ ਇੱਕ ਕੰਡਕਟਰ ਦਾ ਰੋਲ ਅਦਾ ਕਰਦੇ ਹੋ। ਤਾਂ ਉਹਨਾਂ ਨੇ ਕਿਹਾ ਹੋਣਾ ਕਿ ਆਪਾਂ ਜੀ ਹੁਣ ਸ਼੍ਰੋਮਣੀ ਕਮੇਟੀ ਆ, ਇਹ ਤਾਂ ਮੈਂ ਮਿਹਰਬਾਨੀ ਕਰਦਾ ਕੇਜਰੀਵਾਲ ਸਾਹਿਬ ਦੀ, ਕਿ ਡੇਟ ਉਹਨਾਂ ਨੇ ਨਹੀਂ ਅਨਾਊਂਸ ਕੀਤੀ, ਅਤੇ ਇਸ ਗੱਲ ਲਈ ਉਹਨਾਂ ਦੇ ਨਾਲ ਦੇ ਬੰਦਿਆਂ ਨੇ ਸਮਝਾਤਾ ਹੋਣਾ ਵੀ ਨਹੀਂ ਇਹ ਤੁਹਾਡਾ ਕ੍ਰਾਈਟੇਰੀਆ ਨੀਗਾ, ਅਤੇ ਉਹ ਇਹਨਾਂ ਨੂੰ ਜਿਹੜਾ ਦੇਤਾ, ਅਤੇ ਇਹਨਾਂ ਨੇ ਅੱਜ ਟਵੀਟ ਕਰਤਾ। ਹੁਣ ਮੈਨੂੰ ਇਹ ਦੱਸੋ ਕਿ ਕਦੇ ਜਿਹੜਾ ਇਲੈਕਸ਼ਨ, ਜਿਹੜਾ ਇਲੈਕਸ਼ਨ ਹੁੰਦੀ ਆ ਦੇਸ਼ ਦੀ, ਰਾਸ਼ਟਰਪਤੀ ਬਹੁਤ ਵੱਡਾ ਵਾ, ਪ੍ਰਧਾਨ ਮੰਤਰੀ ਦੀ ਬੜੀਆਂ ਵੱਡੀਆਂ ਪਾਵਰਾਂ ਹੁੰਦੀਆਂ ਨੇ, ਅਤੇ ਕੀ ਕਦੇ ਉਹਨੇ ਕਿਹਾ ਕਿ ਇਹ ਫਲਾਨੀ ਤਰੀਕ ਨੂੰ ਵੋਟਾਂ ਬਣਨਗੀਆਂ ਜਾਂ ਫਲਾਨੀ ਤਰੀਕ ਨੂੰ ਵੋਟਾਂ ਪੈਣਗੀਆਂ? ਕਾਹਦੇ ਲਈ ਤੁਸੀਂ ਬਣਾਇਆ ਜਿਹੜਾ ਗੁਰਦੁਆਰਾ ਇਲੈਕਸ਼ਨ ਕਮਿਸ਼ਨ? ਕਾਹਦੇ ਲਈ ਬਣਾਇਆ ਜਾਂਦਾ? ਇਸ ਕਰਕੇ ਬਣਾਇਆ ਜਾਂਦਾ ਕਿ ਉਹ ਵੋਟਾਂ ਬਣਾਵੇ। ਮੇਰੀ ਕਹੀ ਹੋਈ ਗੱਲ ਦਾ ਇਹ ਨਾ ਮਤਲਬ ਸਮਝ ਆ ਜਾਓ ਕਿ ਅਸੀਂ ਕਿਸੇ ਦੀ ਰੁਕਾਵਟ ਗੱਲ ਕਰਦੇ ਹਾਂ, ਪਰ ਮੈਂ ਸ਼ਰਮਿੰਦਾ ਇਸ ਕਰਕੇ ਆ ਕਿ ਵਾਰ ਵਾਰ ਅਸੀਂ ਆਪਣੇ ਮੁੱਖ ਮੰਤਰੀ ਦੇ ਜਿਹੜੇ ਉਸ ਗੱਲ ਨੂੰ, ਹੁਣ ਮੈਨੂੰ ਦੱਸੋ ਕਿ ਜਿਵੇਂ ਸਾਡੇ ਉਹਨਾਂ ਨੇ ਭਾਈ ਸਾਹਿਬ ਨੇ ਕਿਹਾ ਕਿ ਆ 25-5 ਨੂੰ, 2023 ਨੂੰ, ਮਈ ਨੂੰ, 25 ਮਈ ਨੂੰ ਇੱਕ ਜਾਰੀ ਹੋ ਜਾਂਦਾ ਸਾਰਾ ਕੁਛ ਹੀ, ਉਹਦੇ 'ਚ ਇਹ ਵੀ ਦੱਸਿਆ ਜਾਂਦਾ ਕਿ ਫਲਾਨਾ ਜਿਹੜਾ ਵੋਟ ਪਾ ਸਕਦਾ, ਆਹ ਇਲੈਕਸ਼ਨ 'ਚ ਖੜ੍ਹ ਸਕਦਾ। ਅਖੀਰ ਤੱਕ, ਅਖੀਰ 'ਤੇ ਗੱਲ ਲਿਖੀ ਗਈ ਹੈ ਕਿ ਇਸ ਲਈ ਬੇਨਤੀ ਕੀਤੀ ਜਾਂਦੀ ਹੈ ਕਿ ਵੋਟਰ ਸੂਚੀਆਂ ਦੀ ਤਿਆਰੀ ਦਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇ।
ਇਹ ਗੱਲ ਇਲੈਕਸ਼ਨ ਕਮਿਸ਼ਨ ਬੋਲਦਾ ਅਤੇ ਅੱਜ ਤੋਂ ਕਿੰਨੇ ਮਹੀਨੇ ਪਹਿਲਾਂ ਬੋਲਦਾ ਅਤੇ ਅੱਜ ਭਗਵੰਤ ਮਾਨ ਜੀ ਮਤਲਬ ਕੀ ਇਹਦੇ ਵਿੱਚੋਂ ਕੀ ਕਰਨਾ ਚਾਹੁੰਦੇ ਆ? ਉਹਨਾਂ ਦਾ ਤਾਂ ਕੰਮ ਹੈ ਕਿ ਇਸ ਪ੍ਰਕਿਰਿਆ ਨੂੰ ਜਲਦੀ ਕੀਤਾ ਜਾਵੇ ਅਤੇ ਉਹ ਵੋਟ ਦਾ ਬਣਾਉਣ ਦੀ ਤਰੀਕ ਮੈਨੂੰ ਲੱਗਦਾ ਨਹੀਂ ਦੇ ਸਕਦੇ, ਪਰ ਉਹ ਬ੍ਰੇਕਿੰਗ ਕਰਨ ਦੇ ਸ਼ੌਕੀਨ ਨੇ, ਇਸ ਕਰਕੇ ਉਹਨਾਂ ਨੇ ਲਿਖਦੀ। ਪਰ ਮੈਂ ਸ਼ਰਮਿੰਦਾ ਕਿ ਸਾਡੇ ਪੰਜਾਬ ਦਾ ਮੁੱਖ ਮੰਤਰੀ ਆਪਣੇ ਦਾਇਰੇ ਨੂੰ ਨਹੀਂ ਜਾਣਦਾ ਅਤੇ ਉਹਨਾਂ ਦਾ ਚਾਅ ਚੜ੍ਹ ਜਾਂਦਾ ਉਹਨਾਂ ਨੂੰ ਵੀ ਸ਼੍ਰੋਮਣੀ ਕਮੇਟੀ ਦਾ ਮੁੱਦਾ ਵਾ, ਇਹਦੇ ਲਈ ਕੋਈ ਅਸੀਂ ਗੋਲਕਾਂ ਚੁਕਾ ਦਈਏ, ਇੱਥੇ ਅਸੀਂ ਫਲਾਨਾ ਪ੍ਰਸਾਰਣ ਰੁਕਵਾ ਦਈਏ, ਫਲਾਨਾ ਉਹ ਕਰ ਦਈਏ। ਇਹ ਚੀਜ਼ਾਂ ਭਾਵੇਂ ਕਿ ਜਿਹੜੀਆਂ ਇਸ ਸਮੇਂ ਅਤੇ ਇਸ ਧਰਾਤਲ ਦੇ ਨਾਲ ਅਨੁਕੂਲ ਨਹੀਂ ਹੈਗੀਆਂ, ਇਹ ਗੱਲ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਤੁਸੀਂ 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 ਸਾਰੇ ਗਣਿਤ ਵਿੱਚ ਮੇਰੇ ਨਾਲੋਂ ਵੱਧ ਮਤਲਬ ਜਾਣਦੇ ਹੋਵੋਗੇ। ਜਦੋਂ ਇਲੈਕਸ਼ਨ ਹੋਈ ਆ, 5 ਸਾਲ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਿਆ, ਇਸ ਜਿਹੜਾ ਹੁਣ ਦਾ ਬੈਚ ਆ ਸਾਡਾ, ਇਹਨੂੰ 5 ਸਾਲ ਇਲੈਕਸ਼ਨ ਦੇ ਵਿੱਚ ਆਪਣਾ ਪ੍ਰਧਾਨ ਚੁਣਨ ਦੀ ਇਜਾਜ਼ਤ ਨਹੀਂ ਸੀ, ਅਸੀਂ ਕੋਈ ਕੰਮ ਨਹੀਂ ਕਰ ਸਕੇ। ਅੱਜ ਤੋਂ 6.5 ਸਾਲ ਪਹਿਲਾਂ ਇਸ ਗੱਲ ਦੀ ਇਜਾਜ਼ਤ ਮਿਲੀ ਅਤੇ ਅਸੀਂ ਆਪਦਾ 5ਵਾਂ ਨਹੀਂ ਹੁਣ 6ਵਾਂ ਪ੍ਰਧਾਨ ਹੀ ਚੁਣਿਆ, ਮਤਲਬ 1 ਸਾਲ ਵੱਧ ਹੋ ਗਿਆ। ਸੋ ਅਸੀਂ ਤਾਂ ਕਦੇ ਨਹੀਂ ਕਿਹਾ ਕਿ ਇਲੈਕਸ਼ਨ ਨਾ ਹੋਵੇ, ਅਸੀਂ ਤਾਂ ਚਾਹੁੰਦੇ ਹਾਂ ਕਿ ਜੋ ਅੱਜ ਦੇ ਹਾਲਾਤ ਨੇ ਉਹਨਾਂ ਦੇ ਵਿੱਚ ਮੁੜ ਤੋਂ ਦੁਬਾਰਾ ਕਾਬਜ਼ ਵਾਲਾ ਸ਼ਾਇਦ ਬਿੱਲਾ ਲੈ ਜਾਵੇ ਅਤੇ ਚੁਣ ਕੇ ਲੋਕ ਆਉਣ। ਅਸੀਂ ਬਿਲਕੁਲ, ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਉਹ ਲੋਕ ਹੀ ਅੱਗੇ ਆਉਣ ਜਿਹੜੇ ਲੋਕ ਗੁਰਦੁਆਰਿਆਂ ਦੇ ਸਹੀ ਪ੍ਰਬੰਧ ਦੇ ਵਿੱਚ ਲੋਕਾਂ ਵੱਲੋਂ ਪ੍ਰਵਾਨਿਤ ਹੋਣ। ਪਹਿਲਾਂ ਵੀ ਲੋਕਾਂ ਨੇ ਪ੍ਰਵਾਨਿਤ ਕੀਤਾ ਸੀ, ਪਰ ਅੱਜ ਦੀ ਰਾਜਨੀਤੀ ਨੇ ਉਹਨੂੰ ਪ੍ਰਵਾਨ ਨਹੀਂ ਸਮਝਿਆ, ਕਿਉਂਕਿ ਸਿਆਸਤ ਇਸ ਗੱਲ 'ਤੇ ਜਿਵੇਂ ਕਹਿੰਦੇ ਦੂਸ਼ਣਬਾਜ਼ੀ ਦੀ ਭਾਰੂ ਹੋ ਗਈ। ਦੇਖੋ, ਹਰ ਸੰਸਥਾ ਦਾ ਆਪਣਾ ਆਪਣਾ ਇੱਕ ਅਧਿਕਾਰ ਹੁੰਦਾ। ਹੁਣ ਤੁਸੀਂ ਦੱਸੋ, ਮੈਂ ਅਸੀਂ ਇਸ ਗੱਲ ਦਾ ਵੀ ਸਵਾਲ ਪੁੱਛਿਆ ਸੀ ਵੀ ਭਗਵੰਤ ਮਾਨ ਜੀ ਇਸ ਪੰਜਾਬ ਦੇ ਮੁੱਖ ਮੰਤਰੀ ਨੇ ਜਿਹਦੇ ਵਿੱਚ ਸਾਰੇ ਲੋਕ ਰਹਿੰਦੇ ਆ, ਉਹ 'ਚ ਹਿੰਦੂ ਵੀ ਰਹਿੰਦੇ ਨੇ, ਉਹ 'ਚ ਸਿੱਖ ਵੀ ਰਹਿੰਦੇ ਨੇ, ਉਹ 'ਚ ਮੁਸਲਮਾਨ ਵੀ ਰਹਿੰਦੇ ਨੇ, ਕਿਉਂ ਭਗਵੰਤ ਮਾਨ ਜੀ ਨੂੰ ਇਸ ਗੱਲ ਦੀ ਬਹੁਤੀ ਫਿਕਰਮੰਦੀ ਹੈ ਕਿ ਦਰਬਾਰ ਸਾਹਿਬ ਦਾ ਪ੍ਰਸਾਰਣ ਜਿਹੜਾ, ਦੇਖੋ ਦਰਬਾਰ ਸਾਹਿਬ ਦਾ ਪ੍ਰਸਾਰਣ ਐਵੇਂ ਨਹੀਂ ਹੋ ਸਕਦਾ, ਉਸ ਦੀ ਇੱਕ ਮਰਿਆਦਾ ਵਾ ਅਤੇ ਉਸ ਪ੍ਰਸਾਰਣ ਦੇ ਲਈ ਬਹੁਤ ਸਾਰੀਆਂ ਬੰਦਿਸ਼ਾਂ ਹੋਣਗੀਆਂ ਕਿ ਉਸ ਪ੍ਰਸਾਰਣ ਦੇ ਵਿੱਚ ਕਿਸ ਤਰ੍ਹਾਂ ਦੀ ਤੁਸੀਂ ਐਡ ਦੇ ਸਕਦੇ ਹੋ, ਕਿਸ ਤਰ੍ਹਾਂ ਦੀ ਨਹੀਂ ਦੇ ਸਕਦੇ। ਹੁਣ ਇੱਥੇ ਜਿਹੜਾ ਸਾਡਾ ਵੈਸ਼ਨੋ ਦੇਵੀ ਦਾ ਸਥਾਨ ਹੈ ਕਿ ਉਹ ਧਾਰਮਿਕ ਸਥਾਨ ਦੀ ਮਾਨਤਾ ਤੌਰ 'ਤੇ ਘੱਟ ਆ, ਉੱਥੇ 20 ਸਾਲ ਤੋਂ MH1 ਜਿਹੜਾ ਉਹ ਕਰ ਰਿਹਾ, ਅਤੇ ਕਿਉਂ ਨਹੀਂ ਉਹਦੇ ਬਾਰੇ ਉਹਨਾਂ ਨੇ ਗੱਲ ਕੀਤੀ ਕਦੇ? ਸਿਰਫ ਅਤੇ ਸਿਰਫ ਟਾਰਗੇਟ ਕੀਤਾ ਜਾਂਦਾ। ਜਿਹੜੀ ਤੁਸੀਂ ਗੱਲ ਕਰਦੇ ਹੋ, ਇਹ ਇੱਕ ਮਰਿਆਦਾ ਵਿੱਚ ਆਏਗੀ। ਸ਼੍ਰੋਮਣੀ ਕਮੇਟੀ ਆਪਣਾ ਚੈਨਲ ਸਥਾਪਿਤ ਕਰਨ ਵਾਸਤੇ ਕਿਨਾ ਮੰਤਰੀ ਨੂੰ ਵੀ ਮਿਲ ਚੁੱਕੀ ਆ, ਸਟੇ ਉਹਨਾਂ ਦੇ ਸਾਡੇ ਸਟੇਟ ਸੈਕਟਰੀ ਨਾਲ ਸਾਨੂੰ ਟਾਈਮ ਮਿਲ ਰਿਹਾ, ਕਰੀਬ ਹਫ਼ਤੇ ਦੇ ਵਿੱਚ ਅਸੀਂ ਉਹਨੂੰ ਮਿਲਣ ਜਾ ਰਹੇ ਹਾਂ। ਅਸੀਂ ਆਪਣਾ ਉਹਨਾਂ ਨੂੰ ਜਿਹੜਾ ਜੋ ਉਹਨਾਂ ਦੀਆਂ ਫੋਰਮੈਲਿਟੀ ਸੀ, ਅਸੀਂ ਉਹਦੇ ਮੁਤਾਬਕ ਉਹਨਾਂ ਨੂੰ ਅਸੀਂ ਆਪਣਾ ਪੇਪਰ ਜਿਹੜੇ ਭੇਜ ਚੁੱਕੇ ਹਾਂ, ਉਹਦੇ 'ਤੇ ਸਾਨੂੰ ਕਦੋਂ ਜਵਾਬ ਦਿੰਦੇ ਆ, ਇਹ ਸਾਡੀ ਪ੍ਰਕਿਰਿਆ ਔਨ ਰਿਕਾਰਡ ਚੱਲ ਰਹੀ ਹੈ। ਨਹੀਂ, ਚਲੋ ਬਣਾਈ ਹੈ ਜੀ, ਚੰਗੀ ਗੱਲ ਆ, ਅਸੀਂ ਤਾਂ ਕਦੋਂ ਉਹਨਾਂ ਨੂੰ ਗੱਲ ਰੋਕਦੇ ਹਾਂ, ਅਤੇ ਅਸੀਂ ਤਾਂ ਚਾਹਵਾਂਗੇ ਕਿ ਸਹੀ ਮਰਿਆਦਾ ਨਾਲ ਕੋਈ ਵੀ ਜਿਹੜਾ ਪ੍ਰਸਾਰਣ ਹੋਵੇ, ਚੰਗੀ ਗੱਲ ਆ। ਪਰ ਉਹਨਾਂ ਨੇ ਇੱਕ ਨਿਊਜ਼ ਵਰਲਡ ਜਿਹੜਾ ਪੰਜਾਬੀ ਨਿਊਜ਼ ਵਰਲਡ ਨੂੰ ਦਿੱਤੀ ਆ ਸਾਰੇ। ਨਹੀਂ ਨਹੀਂ, ਚਲੋ ਚੰਗੀ ਗੱਲ ਆ। ਦੇਖੋ, ਸਾਰਾ ਕੁਝ ਅਸੀਂ ਕਿਸੇ ਨੂੰ ਇਸ ਗੱਲ ਦਾ ਰੋਕ ਨਹੀਂ ਚਾਹੁੰਦੇ, ਸਾਡੇ ਹੋਰ ਬਹੁਤ ਗੁਰਦੁਆਰਾ ਸਾਹਿਬਾਨ ਤੋਂ ਤੁਹਾਡੇ ਕਈ ਚੈਨਲਾਂ ਦੇ ਉਹ ਚੱਲ ਰਹੇ ਨੇ, ਪਰ ਉਹਦੇ ਵਿੱਚ ਕੋਈ ਨਾ ਕੋਈ ਇੱਕ ਪੈਮਾਨਾ ਹੋਏਗਾ, ਉਹਦੇ ਵਿੱਚ ਹੋਏਗਾ। ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਆਪਦਾ ਹੀ ਚਲਾ ਰਹੀ ਆ ਅਤੇ ਹਰ ਘਰ ਤੱਕ ਪਹੁੰਚ ਰਿਹਾ, ਪਹਿਲਾਂ ਵੀ ਪਹੁੰਚਦਾ ਸੀ, ਅੱਜ ਵੀ ਪਹੁੰਚਦਾ। ਦੇਖੋ ਜੀ, ਪਹਿਲੀ ਗੱਲ ਤਾਂ ਵੋਟਾਂ ਹੋ ਨਹੀਂ ਸਕਦੀਆਂ, ਕਿਉਂਕਿ ਕਾਨੂੰਨ ਨਾਲ ਹਾਲੇ ਹਰਡਲਸ ਬਹੁਤ ਸਾਰੀਆਂ ਨੇ, ਅਸੀਂ ਚਾਹਵਾਂਗੇ। ਪਰ ਜੇ ਸਰਕਾਰ ਧੱਕੇ ਨਾਲ ਇਲੈਕਸ਼ਨ ਕਰਾਏਗੀ ਤਾਂ ਫਿਰ ਅਕਾਲੀ ਦਲ ਤਾਂ ਇੱਕ ਸਿੱਖਾਂ ਦੀ ਨੁਮਾਇੰਦਾ ਪਾਰਟੀ ਹੈ ਨਾ, ਫਿਰ ਉਹ ਆਪਣਾ ਉੱਥੇ ਹੋਣ ਤਾਂ ਜਿਤਾਏਗੀ ਨਾ। ਹੋਰ ਸਰ ਜੀ, ਧੰਨਵਾਦ ਜੀ, ਬਹੁਤ ਧੰਨਵਾਦ, ਮਿਹਰਬਾਨੀ।